फेसबुक लाइव के सारे दर्शकों मेरे वालों को प्यार भरी सत श्री अकाल। सो दोस्तों अपडेट्स रेगुलर बेसिस से कोशिश होंगी है कि थोड़े तक पहुँच दिया रहन और उन्होंने अपडेट्स का ही एक वेरवा लैके हाजिर होया कि हो रहा कोई कैनेडा यूएसए यूके न्यूजीलैंड ऑस्ट्रेलिया यूरोप कि किसी भी कंट्री स्टूडेंट अज की डेट से अप्लाई करता है तो की रूल्स ने की रेगुलेशन ने या करंट मार्केट सिनेरियो की हैगा किस तरीके दे नाल वीज़ाज लग रहे ने किस प्रोफाइल दे वीज़ाज रिफ्यूज़ हो रहे हैं AIP का की सीन है किस तरीके दे नाल AIP मिल रही है और AIP तो बाद स्टूडेंट का ट्रैवलिंग का कदों पॉसिबल होगा। सो बहुत सारे क्वेश्चन स्टूडेंट्स वालों भी रेगूलर बेसिस पर पूछे जाते हैं। सो वारी वारी कंट्री वाइज शुरू करांगे तो थोड़ी थोड़ी डिटेल हर कंट्री की ले लाँगे। लास्ट के क्वेश्चंस जोड़े होंगे जनरल क्वेश्चंस के किस तरीके दे नाल या किसी भी चीज़ में रिलेटेड किसी भी कंट्री दे या तुहाडे प्रोफाइल दे रिलेटेड सो उहदे बारे भी थोड़ी जी गल कर लाँगे। सो स्टार्ट करते हैं उस कंट्री तो यूके जो कि बंद करी यूके जो कि अज की डेट के हॉट डेस्टिनेशन है जितों का वीज़ाज जिहड़ा जे गल कर लीए फेसबुक देखो तुसीं या होर किसी भी सोशल मीडिया से पर कंसल्टेंट वालों के जी 2 आ गए जी 4 आ गए जी 10 आ गए। सो काफ़ी हद तक स्टूडेंट्स वालों जो वीज़ा ग्रांट रेशो है एम्बेसी वालों ही इन्ना चंगा है कि रिफ्यूजल रेट बहुत घट है बहुत घट इन द सेंस दे मैं अज गल करा तो हजे तक बाय द ग्रेस ऑफ गॉड बाबा जी की कृपा नाल कोई भी रिफ्यूजल यूके दे विच देखन नू नहीं मिली स्पैशली जिहड़े केसिस मैं ओम ग्लोबल की गल करा तो असीं अप्लाई कीते सी। दो तीन दिन पहला एक लाइव सैशन किया मनीष के नाल फेसबुक के उत्ते उस लाइव सैशन के मनीष ने कुछ रिफ्यूजल लैटर्स दिखाइया कि देखो जी यूके का स्टूडेंट वीज़ा रिफ्यूज़ होने लग गया। सो उहदे तो ही शुरू करते हैं गल कि वो जिहड़ियां रिफ्यूजल लैटर सीगियां किस तरीके दे नाल अज भी स्टूडेंट नूं जे कोई रस्ता खुलता है ना तो नाल ही एजेंट कंसल्टेंट या सो कॉल्ड एजेंट्स जिन्हां दी दुकानदारी जिहड़े पिछले 4-6 महीनों तो बड़े सते हुए बैठे सीगे कि भाई काम कार नहीं चल रहा कोई ग्राई नहीं हो रही कोई प्रोसैसिंग फीसा नहीं कट्ठिया हो रही। सो वो सारे कंसल्टेंट्स वो सारे एजेंट्स की जो आप गल कर लिए तो उन्होंने कई ने नवा काम शुरू कर लिया। समझने की लोड़ की है कि यूके का स्टूडेंट वीज़ा जिहड़ा कि अज आप अप्लाई करते हैं उसकी कैटेगरी टीयर 4 स्टूडेंट वीज़ा कैटेगरी काउंट होती है। तुसी यूके बीए की वैबसाइट पर जाओ उहदियां डिटेल्स उहदियां गाइडलाइन सारा कुछ बड़ा क्लीयर कट दस्या होया अज की डेट के विच भी वह जो 2009 के विच उन्होंने स्टार्ट किया सीगा कि 40 पॉइंट का सिस्टम 40 पॉइंट्स के बेसिस के उत्ते वीज़ा लगता अज भी वो सेम उ रूल है। यस चेंज होने लगा फ्यूचर से बारे गल करते बट हुंदा की पाया कि बहुत सारे एजेंट्स ने की किया स्टूडेंट्स को तुम ऐड देखते हो भाई 2 लाख चल जाओ 3 लाख चल जाओ यार 2 लाख 3 लाख तो यूनिवर्सिटी दी फीसा ही नहीं है इस तो घट दे विच तां यूनिवर्सिटी तो गुजारा ही नहीं होना कि वो तो 2 लाख 3 लाख के विच जिहनूं 2000-3000 पाउंड कह लिए कि इन्नी फीस दे विच यूनिवर्सिटी तुहानू पढ़ा नहीं सकती। सो वो की सामने आया कि जिहड़ियां रिफ्यूजल्स उदों दिखाई गई मनीष वालों वो स्टूडेंट विजिटर वीज़ा कैटेगरी की ही रिफ्यूजल है। सो ध्यान नाल समझन की लोड़ है समझन की लोड़ की है कि स्टूडेंट वीज़ा जिहड़ा टायर 4 कैटेगरी है उहदे विच वीज़े अप्लाई नहीं होए वीज़े अप्लाई होए स्टूडेंट विजिटर एक कैटेगरी है। की हुंदा स्टूडेंट विजिटर के 6 महीने का या उस तो घट का इंग्लिश लैंगुएज प्रोग्राम पढ़ने लिए तुसीं दाखला लैंदे ना वो कैश लैटर इशू होंगी है ना वो लॉन्ग टर्म वीज़ा लगता है ना वो कोई पॉइंट बेस सिस्टम हैगा ना कल किसी तरीके दे नाल कोई पोस्ट स्टडी वर्क वीज़ा मिलना है। इनफैक्ट ये सारिया चीज़ों का बाद की गल है उदो मिलनी है जो वीज़ा ग्रांट होगा वीज़ा सक्सैस रेट जोड़ा है वो ही ऑलमोस्ट 0-1% है। सो वो रिफ्यूजल्स इंग्लिश लैंगुएज के प्रोग्राम के वीज़े अप्लाई करके अप्लाई करके प्रोसैसिंग फीसा तो 20-25 हज़ार रुपया वो इकट्ठा करके जी लैटर उतों कॉलेज तो लिखी जाती है किसी भी प्राइवेट कॉलेज जो इंग्लिश पढ़ाता उतों की चिट्ठी ले लेंगे रादर दैन एक यूनिवर्सिटी तो कैश लैटर इशू हो ठीक है। सो उदियाँ और रिफ्यूजल सीगिया सो कोई भी स्टूडेंट जो अपना वीज़ा किसी भी एजेंट कंसल्टेंट तो अप्लाई करता मैं बार बार एक गल कहना कि जोड़े पैसे तुम एक बार जेब चो कट ले उन्हें पैसों का कोई जिम्मेवार नहीं है पता नहीं कल तो पैसे मिलने वापस कि नहीं मिलने वीज़ा तो चलो बहुत दूर की गल है
ਕਿ ਜੇ ਇਹਨਾਂ ਕੈਟਾਗਰੀਜ਼ ਦੇ ਵਿੱਚ ਵੀਜ਼ਾ ਅਪਲਾਈ ਹੋਣ ਲੱਗ ਗਿਆ, ਜਿੱਦਾਂ ਕਿ ਆਸਟ੍ਰੇਲੀਆ ਦੇ ਵਿੱਚ ਅੱਜ ਵੀ ਬਹੁਤ ਸਾਰੇ ਲੋਕ ਮੈਂ ਦੇਖਦਾ ਕਿ ਆਸਟ੍ਰੇਲੀਆ ਦੇ ਵਿੱਚ ਵੈਟ ਕੈਟਾਗਰੀ ਦੇ ਵਿੱਚ ਵੀਜ਼ੇ ਅਪਲਾਈ ਕਰੀ ਜਾਂਦੇ। ਵੈਟ ਕੈਟਾਗਰੀ ਕੀ ਹੁੰਦਾ ਕਿ ਉੱਥੇ ਤੁਸੀਂ ਡਿਪਲੋਮਾ ਪੜ੍ਹਨ ਜਾਂਦੇ ਹੋ ਰਾਦਰ ਦੈਨ ਗੋਇੰਗ ਫੋਰ ਡਿਗਰੀ ਪ੍ਰੋਗਰਾਮ ਜਿਹਦੇ 'ਚ ਵੀਜ਼ੇ ਲੱਗਦੇ ਆ। ਡਿਪਲੋਮਾ ਲੈ ਕੇ ਕਿਸੇ ਵੀ ਕਾਲਜ ਦੇ ਵਿੱਚ, ਪ੍ਰਾਈਵੇਟ ਕਾਲਜ ਦੇ ਵਿੱਚ, ਕੋਈ ਆਟੋਮੋਟਿਵ, ਕੋਈ ਕੁੱਕਰੀ, ਕੋਈ ਹੇਅਰ ਡਰੈਸਿੰਗ, ਇਹ ਉਹ ਡਿਪਲੋਮੇ ਜਿਹਦੇ 'ਚ 2006, 7, 8 'ਚ ਵੀਜ਼ਾ ਗ੍ਰਾਂਟ ਹੁੰਦਾ ਸੀ ਨਾ, ਅੱਜ ਵੀ ਵੇਟ ਦੇ ਵਿੱਚ ਉਹਦੇ ਵਿੱਚ ਹੀ ਵੈਟ 'ਚ ਵੀਜ਼ੇ ਅਪਲਾਈ ਕਰੀ ਜਾਂਦੇ। ਸੋ ਰਿਫਿਊਜ਼ਲ ਰੇਟ ਕਿੱਥੇ ਹੈ? ਆ ਸਟੂਡੈਂਟ ਵਿਜ਼ਟਰ ਵਾਲੀਆਂ ਕੈਟਾਗਰੀ 'ਚ, ਆ ਵੈਟ ਵਾਲੀ ਕੈਟਾਗਰੀ ਦੇ ਵਿੱਚ ਜਦੋਂ ਵੀਜ਼ੇ ਅਪਲਾਈ ਹੁੰਦੇ ਆ। ਸੋ ਇਹਨਾਂ ਚੀਜ਼ਾਂ ਦਾ ਜੇ ਆਪਾਂ ਖਿਆਲ ਰੱਖ ਲਈਏ ਨਾ, ਤਾਂ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਹਰ ਠੱਗੀ ਤੋਂ ਬਚ ਜਾਂਗੇ ਕਿ ਪਹਿਲੀ ਗੱਲ ਤਾਂ ਪੈਸੇ ਨਹੀਂ ਖਰਾਬ ਹੁੰਦੇ, ਸੈਕਿੰਡ ਜਿਹੜੀ ਤੁਹਾਡੀ ਪ੍ਰੋਫਾਈਲ ਹੈ, ਜੇ ਚੰਗਾ ਪ੍ਰੋਫਾਈਲ ਹੈ, ਇੱਕ ਵਾਰੀ ਆਸਟ੍ਰੇਲੀਆ ਨੇ ਵੈਟ ਦੇ ਵਿੱਚ ਰਿਫਿਊਜ਼ ਕਰਕੇ ਲੈਟਰ ਹੱਥ 'ਚ ਫੜਾ ਦਿੱਤੀ, ਦੁਬਾਰਾ ਤੁਸੀਂ ਕਹੋ ਜੀ ਹੁਣ ਮੈਂ ਬੈਚਲਰਸ ਦੇ ਵਿੱਚ ਅਪਲਾਈ ਕਰ ਲਵਾਂਗਾ ਜਾਂ ਹੁਣ ਮੈਂ ਮਾਸਟਰਸ 'ਚ ਅਪਲਾਈ ਕਰ ਲਵਾਂਗਾ, ਬਹੁਤ ਸਾਰੇ ਕੁਸ਼ਚਨ ਅੰਬੈਸੀ ਵੱਲੋਂ ਕਿ ਯਾਰ ਤੂੰ ਹਜੇ ਮਹੀਨਾ ਪਹਿਲਾਂ ਤਾਂ ਅਪਲਾਈ ਕੀਤਾ ਸੀਗਾ ਇੱਕ ਡਿਪਲੋਮਾ ਪ੍ਰੋਗਰਾਮ ਦੇ ਵਿੱਚ, ਉਹਦੇ 'ਚ ਆਪਣੀ SOP 'ਚ ਲਿਖ ਕੇ ਦਿੱਤਾ ਸੀ ਕਿ ਮੈਂ ਤਾਂ ਜੀ ਇੱਦਾਂ ਅਪਲਾਈ ਕਰਨਾ, ਮੈਂ ਉੱਦਾਂ ਅਪਲਾਈ ਕਰਨਾ, ਮੈਂ ਇਹ ਕਰਨਾ, ਉਹ ਕਰਨਾ। ਸੋ ਇਸੇ ਤਰੀਕੇ ਦੇ ਨਾਲ ਜੇ ਆਪਾਂ ਚੱਲਦੇ ਰਹੇ ਤਾਂ ਸ਼ਾਇਦ ਰਿਫਿਊਜ਼ਲ ਰੇਟ ਹਮੇਸ਼ਾ ਹੀ ਜ਼ਿਆਦਾ ਰਹੂਗਾ ਵੀਜ਼ਾ ਗ੍ਰਾਂਟ ਦਾ। ਕਮਿੰਗ ਟੂ UK ਪੁਆਇੰਟ ਬੇਸ ਸਿਸਟਮ, ਕਿ ਅੱਜ ਦੀ ਡੇਟ 'ਚ ਜਿਹੜਾ 40 ਪੁਆਇੰਟ ਦਾ ਜਿਹੜਾ UK ਦਾ ਸਿਸਟਮ ਹੈ, ਤੁਸੀਂ ਵਿਦਾਊਟ ਆਇਲਸ ਸਪਾਊਸ ਦੇ ਨਾਲ ਬਿਨਾਂ ਕਿਸੇ ਡਰ ਦੇ ਉਹ ਵੀਜ਼ਾ ਅਪਲਾਈ ਕਰ ਰਹੇ ਹੋ, ਵੀਜ਼ਾ ਮਿਲ ਰਿਹਾ। ਇਹ ਪੁਆਇੰਟ ਬੇਸ ਸਿਸਟਮ ਜਿਹੜਾ ਇਹ ਚੇਂਜ ਹੋ ਰਿਹਾ, 70 ਪੁਆਇੰਟ ਦੀ ਕੈਟੇਗਰੀ ਕਰ ਦਿੱਤੀ ਇਹਨਾਂ ਨੇ ਸਟੂਡੈਂਟ ਵੀਜ਼ਾ ਕੈਟੇਗਰੀ ਦੇ ਵਿੱਚ, 70 ਪੁਆਇੰਟਸ ਕਰਤੇ। ਥੋੜ੍ਹਾ ਜਿਹਾ ਡਿਫਰੈਂਸ਼ੀਏਟ ਕਰ ਲਈਏ ਕਿ 40 ਪੁਆਇੰਟਸ ਜਿਹੜੇ ਅੱਜ ਦੀ ਡੇਟ 'ਚ 40 ਪੁਆਇੰਟਸ ਦੇ ਉੱਤੇ ਵੀਜ਼ਾ ਲੱਗਦਾ, 40 ਪੁਆਇੰਟ 'ਚੋਂ 30 ਪੁਆਇੰਟ ਤੁਹਾਡੇ ਕੈਸ਼ ਲੈਟਰ ਦੇ ਆ, ਜਿਹੜੀ ਯੂਨੀਵਰਸਿਟੀ ਵੱਲੋਂ ਕੈਸ਼ ਲੈਟਰ ਇਸ਼ੂ ਹੁੰਦੀ ਹੈ, ਜਿਹਦੇ 'ਚ ਕਨਫਰਮੇਸ਼ਨ ਹੈ ਕਿ ਤੁਸੀਂ ਉੱਥੇ ਦਾਖਲਾ ਲੈ ਲਿਆ, ਤੁਹਾਡੀ ਫੀਸ ਆ ਗਈ ਹੈ, ਤੁਹਾਡੀ ਸੀਟ ਇੱਕ ਰਿਜ਼ਰਵ ਹੋ ਗਈ, 30 ਪੁਆਇੰਟ ਉਸ ਚੀਜ਼ ਦੇ ਮਿਲਦੇ ਆ, ਔਰ 10 ਪੁਆਇੰਟ ਤੁਹਾਨੂੰ ਮਿਲਦੇ ਆ ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟਸ ਦੇ। ਫਾਈਨੈਂਸ਼ੀਅਲ ਡਾਕੂਮੈਂਟਸ ਦੇ ਵਿੱਚ ਜਦੋਂ ਤੁਸੀਂ ਸ਼ੋਅ ਕਰਦੇ ਹੋ ਕਿ ਯਾਰ ਇਹ ਮੈਨੂੰ 10 ਪੁਆਇੰਟ ਜਿਹੜੇ ਹੈਗੇ ਆ, ਮੇਰੇ ਲਿਵਿੰਗ ਕੋਸਟ ਜਿਹੜੀ, ਜਿਹੜੇ ਪੈਸੇ ਮੈਂ ਉੱਥੇ ਜਾ ਕੇ ਖਰਚਣੇ ਆ, ਜਿਹੜੇ ਪੈਸੇ ਉੱਥੇ ਜਾ ਕੇ ਮੇਰੇ ਕਿਸੇ ਕੰਮ ਆਉਣੇ ਆ, ਇਹ ਉਹਨਾਂ ਦੇ ਪੈਸੇ ਆ। ਸੋ ਇਹ 40 ਪੁਆਇੰਟ ਮੇਨਟੇਨੈਂਸ ਫੰਡਸ ਔਰ ਕੈਸ਼ ਲੈਟਰ ਜਾਂ ਯੂਨੀਵਰਸਿਟੀ ਦੀ ਇਨਰੋਲਮੈਂਟ ਲੈਟਰ ਨੂੰ ਮਿਲਾ ਕੇ ਇਹ 40 ਪੁਆਇੰਟ ਬਣਦੇ ਆ, ਰਾਦਰ ਕਿਸੇ ਵੀ ਹੋਰ ਚੀਜ਼ ਦੇ ਨਾਲ। ਸੋ ਅੱਜ ਤੱਕ ਇਸ ਕੈਟੇਗਰੀ ਦੇ ਵਿੱਚ ਇੰਗਲਿਸ਼ ਨਹੀਂ ਸੀ ਇੰਕਲੂਡਿਡ, ਹੁਣ ਨਵੇਂ ਰੂਲਸ, ਨਵੀਂ ਰੈਗੂਲੇਸ਼ਨ ਦੇ ਹਿਸਾਬ ਨਾਲ ਇਸ ਕੈਟੇਗਰੀ ਦੇ ਵਿੱਚ ਇੰਗਲਿਸ਼ ਇੰਕਲੂਡ ਕਰਤੀ, 40 ਦੀ ਜਗ੍ਹਾ 70 ਪੁਆਇੰਟਸ ਦਾ ਸਟੂਡੈਂਟ ਵੀਜ਼ਾ ਕੈਟੇਗਰੀ ਕਰਤਾ। ਹੁਣ ਉਹ 70 ਪੁਆਇੰਟਸ ਕਿਸ ਤਰ੍ਹਾਂ ਕੈਲਕੂਲੇਟ ਹੁੰਦੇ ਆ? ਜਿਹੜੀ ਕੈਸ਼ ਲੈਟਰ ਸੀਗੀ 30 ਪੁਆਇੰਟ ਦੀ, ਉਹਨੂੰ 50 ਪੁਆਇੰਟਸ ਕਰਤਾ ਗਿਆ। ਉਹ 'ਚ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਸਾਰੇ ਕੰਸਲਟੈਂਟਸ ਨੂੰ, ਮੈਂ ਕਹੂੰਗਾ ਕਿ ਡਿਟੇਲ ਨਹੀਂ ਪਤਾ। ਹੁਣ ਇੱਕ ਕੈਸ਼ ਲੈਟਰ ਯੂਨੀਵਰਸਿਟੀ ਤੋਂ ਆਉਂਦੀ ਹੈ, ਉਹ ਕੈਸ਼ ਲੈਟਰ ਦੇ ਪਹਿਲਾਂ 30 ਪੁਆਇੰਟ ਸੀ, ਅੱਜ 50 ਕਰਤੇ, ਕੀ ਉਹਦੇ ਵਿੱਚ ਕੋਈ ਚੀਜ਼ਾਂ ਵਧੀਆਂ ਕਿ ਕਿਹੜੀ ਕਿਹੜੀ ਚੀਜ਼ ਦੇਖੀ ਜਾਂਦੀ ਉਸ ਕੈਸ਼ ਦੇ ਵਿੱਚ, ਇਸ ਬਾਰੇ ਹੀ ਨੌਲੇਜ ਨਹੀਂ ਹੈਗੀ। ਸੋ ਜਦੋਂ ਇਹ ਚੀਜ਼ ਨਹੀਂ ਪਤਾ ਹੋਊਗੀ ਤਾਂ ਵੀਜ਼ਾ ਕਿਸ ਤਰੀਕੇ ਦੇ ਨਾਲ ਅਪਲਾਈ ਹੋਊਗਾ ਜਾਂ ਵੀਜ਼ਾ ਕਿਸ ਤਰੀਕੇ ਦੇ ਨਾਲ ਗ੍ਰਾਂਟ ਹੋਊਗਾ ਤੁਹਾਨੂੰ, ਜਾਂ ਵੀਜ਼ਾ ਲੈਣ ਦੀ ਤੁਹਾਡੀ ਜਿਹੜੀ ਚਾਂਸਿਸ ਨੇ, ਪਰਸੈਂਟੇਜ ਆਫ ਸਕਸੈਸ ਹੈ, ਉਹ ਆਟੋਮੈਟਿਕਲੀ ਥੱਲੇ ਆ ਜਾਂਦੀ ਹੈ। ਸੈਕਿੰਡਲੀ, ਜਿਹੜੇ ਮੇਨਟੇਨੈਂਸ ਦੇ 10 ਪੁਆਇੰਟ ਸੀਗੇ, ਉਹ ਉੱਦਾਂ ਦੇ ਉੱਦਾਂ ਹੀ ਕੰਟੀਨਿਊ ਰੱਖੇ ਗਏ ਆ ਅਤੇ ਉਹ ਤੁਹਾਨੂੰ ਸ਼ੋਅ ਕਰਨੇ ਪੈਣੇ ਆ, ਔਰ ਉਹਦੇ ਬੇਸਿਸ ਦੇ ਉੱਤੇ ਤੁਹਾਨੂੰ 10 ਪੁਆਇੰਟ ਗ੍ਰਾਂਟ ਹੋ ਗਏ। ਐਡੀਸ਼ਨਲ ਚੀਜ਼ ਜਿਹੜੀ ਤੀਜੀ ਚੀਜ਼ ਐਡ ਕੀਤੀ ਹੈ ਇਮੀਗ੍ਰੇਸ਼ਨ ਨੇ, UKBA ਨੇ, ਦੈਟ ਇਜ਼ ਇੰਗਲਿਸ਼ ਲੈਂਗੁਏਜ ਦੇ 10 ਪੁਆਇੰਟ ਐਡ ਕਰਤੇ। ਸੋ ਬਹੁਤ ਸਾਰੇ ਕੁਸ਼ਚਨਸ ਨੇ ਸਟੂਡੈਂਟਸ ਦੇ ਕਿ ਭਾਜੀ ਇਹ ਜਦੋਂ ਇੰਗਲਿਸ਼ ਲੈਂਗੁਏਜ ਦੇ 10 ਪੁਆਇੰਟ ਐਡ ਕਰਤੇ, ਕੀ ਵਿਦਾਊਟ ਆਇਲਸ ਬੰਦ ਹੋ ਜੂਗਾ? ਕੀ ਮੈਨੂੰ ਆਇਲਸ ਕਰਨੀ ਪਊਗੀ? ਕਿੰਨੇ ਬੈਂਡ ਲੈਣੇ ਪਊਗੇ? ਸੋ ਇਹ ਚੀਜ਼ ਬੜੀ ਕਲੀਅਰ ਕਰ ਦਿੰਦਾ ਕਿ ਇਸ ਸਾਰੇ ਸਿਸਟਮ ਦੇ ਵਿੱਚ ਆਇਲਸ ਕੰਪਲਸ਼ਨ ਦੇ ਬਾਰੇ UKBA ਵੱਲੋਂ ਕੋਈ ਗਾਈਡਲਾਈਨ ਨਹੀਂ ਹੈਗੀ, ਆਇਲਸ ਕੰਪਲਸਰੀ ਨਹੀਂ ਕੀਤਾ ਗਿਆ। ਸਿਰਫ ਕੋਈ ਨਾ ਕੋਈ ਪਰੂਫ, ਕੋਈ ਨਾ ਕੋਈ ਜਸਟੀਫਿਕੇਸ਼ਨ ਤੁਸੀਂ ਦੇ ਕੇ ਆਪਣਾ ਵੀਜ਼ਾ ਅਪਲਾਈ ਕਰਨਾ, ਜੇ ਤੁਸੀਂ ਇਹ ਦਿਖਾਉਂਦੇ ਹੋ ਕਿ ਮੈਂ ਇੰਗਲਿਸ਼ ਦੇ 10 ਪੁਆਇੰਟ ਕਿਸ ਬੇਸਿਸ 'ਤੇ ਕਲੇਮ ਕਰ ਰਿਹਾ। ਜਿਵੇਂ ਅੱਜ ਦੀ ਡੇਟ 'ਚ ਗੱਲ ਕਰ ਲਈਏ, ਜਦੋਂ ਆਪਾਂ ਕਿਸੇ ਯੂਨੀਵਰਸਿਟੀ ਤੋਂ ਕੈਸ਼ ਲੈਂਦੇ ਹਾਂ, ਐਡਮਿਸ਼ਨ ਅਪਲਾਈ ਕਰਦੇ ਹਾਂ, ਉਸ ਕੈਸ਼ ਦੇ ਉੱਤੇ ਉਹ ਯੂਨੀਵਰਸਿਟੀ ਵੀ ਤੁਹਾਨੂੰ ਵਿਦਾਊਟ ਆਇਲਸ ਦਾਖਲਾ ਦੇਣ ਲੱਗੀ, 2-3 ਚੀਜ਼ਾਂ ਦੇ ਉੱਤੇ ਉਹ ਦਾਖਲਾ ਦਿੰਦੀ ਹੈ। ਜਾਂ ਤਾਂ ਤੁਹਾਡੇ ਤੋਂ ਇੱਕ ਇੰਡੀਵਿਜੁਅਲ ਟੈਸਟ ਲੈ ਲਿੱਤਾ ਜਾਂਦਾ ਕਿ ਤੁਸੀਂ ਆਪਣਾ ਇੰਗਲਿਸ਼ ਲੈਂਗੁਏਜ ਦਾ ਟੈਸਟ, ਯੂਨੀਵਰਸਿਟੀ ਦਾ ਇੰਟਰਨਲ ਕੋਈ ਟੈਸਟ ਹੈ, ਡੂਓਲਿੰਗੋ ਦੇਤਾ, ਵੰਡਰਲਿੰਗ ਟੈਸਟ ਆਫ ਇੰਗਲਿਸ਼ ਦੇਤਾ, ਹੋਰ ਬਹੁਤ ਸਾਰੇ ਟੈਸਟ ਨੇ ਜਿਹੜੇ ਤੁਸੀਂ ਦੇ ਕੇ ਉਹਦੇ ਤੋਂ ਯੂਨੀਵਰਸਿਟੀ ਤੋਂ ਇੰਗਲਿਸ਼ ਕਲੀਅਰ ਕਰਾਉਣੀ, ਯੂਨੀਵਰਸਿਟੀ ਸੈਟਿਸਫਾਈ ਹੋ ਗਈ। ਅੱਜ ਦੀ ਡੇਟ 'ਚ ਅੰਬੈਸੀ ਨੂੰ ਸੈਟਿਸਫਾਈ ਨਹੀਂ ਕਰਨਾ ਹੁੰਦਾ ਸੀਗਾ ਕਿ ਤੁਹਾਡਾ ਇੰਗਲਿਸ਼ ਲੈਂਗੁਏਜ ਦਾ ਕੀ ਸਟੈਂਡ ਹੈ, ਤੁਸੀਂ ਕਿੱਥੇ ਬਹਿੰਦੇ ਹੋ। ਬਟ
ਅੱਗੋਂ ਦੀ ਜਿਹੜੀ ਯੂਨੀਵਰਸਿਟੀ ਤੋਂ ਤੁਸੀਂ ਅਸੈਪਟੈਂਸ ਲੈ ਲਈ, ਯੂਨੀਵਰਸਿਟੀ ਨੇ ਤੁਹਾਨੂੰ ਅਪਰੂਵ ਕਰ ਦਿੱਤਾ, ਉਹ ਡਾਕੂਮੈਂਟ ਕਿਹੜੇ ਬੇਸਿਸ ਤੇ, ਉਹ ਡਾਕੂਮੈਂਟ ਦੇ ਉੱਤੇ ਯੂਨੀਵਰਸਿਟੀ ਨੇ ਤੁਹਾਨੂੰ ਅਪਰੂਵ ਕੀਤਾ, ਉਹ ਡਾਕੂਮੈਂਟ ਅੰਬੈਸੀ ਦੇ ਵਿੱਚ ਵੀ ਲੱਗਣਗੇ। ਉਹ ਪਰੂਫ ਅੰਬੈਸੀ 'ਚ ਵੀ ਲੱਗੂਗਾ ਕਿ ਇਹ 10 ਪੁਆਇੰਟ ਮੈਂ ਕਿਉਂ ਕਲੇਮ ਕਰ ਰਿਹਾ। ਜਿੱਦਾਂ ਤੁਸੀਂ ਫੰਡ ਦੇ 10 ਪੁਆਇੰਟ ਕਲੇਮ ਕਰਦੇ ਹੋ ਆਪਣੀ FD ਦਿਖਾ ਕੇ, ਸੇਵਿੰਗ ਦਿਖਾ ਕੇ, ਲੋਨ ਲੈਟਰ ਦਿਖਾ ਕੇ, ਉਸੇ ਤਰੀਕੇ ਦੇ ਨਾਲ ਇੰਗਲਿਸ਼ ਦੇ 10 ਪੁਆਇੰਟ ਵੀ ਕਲੇਮ ਕਰਨੇ ਪਊਗੇ। IELTS, PT, Duolingo, ਯੂਨੀਵਰਸਿਟੀ ਦਾ ਇੰਟਰਨਲ ਟੈਸਟ, ਯੂਨੀਵਰਸਿਟੀ ਇੰਟਰਵਿਊ ਰਿਜ਼ਲਟਸ, ਵਟ ਐਵਰ ਡਾਕੂਮੈਂਟ ਜਿਹਦੇ ਬੇਸਿਸ 'ਤੇ ਉਹ 10 ਪੁਆਇੰਟ ਤੁਸੀਂ ਲਏ ਆ, ਉਹ ਡਾਕੂਮੈਂਟ ਅੰਬੈਸੀ ਦੇ ਵਿੱਚ ਲੱਗੇਗਾ, ਤਾਂ ਜੋ ਤੁਹਾਨੂੰ ਪਤਾ ਲੱਗੇਗਾ ਕਿ ਇਹ 10 ਪੁਆਇੰਟ ਤੁਸੀਂ ਹੁਣ ਕਲੇਮ ਕਰ ਸਕਦੇ। ਸੋ ਇਹ ਇੱਕ ਮੇਜਰ ਚੇਂਜ ਹੈ ਜਿਹੜਾ UK ਦੇ ਵਿੱਚ ਜਨਵਰੀ ਇਨਟੇਕ ਦੀਆਂ ਐਪਲੀਕੇਸ਼ਨ ਦੇ ਵਿੱਚ UK ਨੇ ਅਨਾਊਂਸ ਕਰ ਦਿੱਤਾ। ਸੋ ਵਿਦਾਊਟ IELTS ਸਟੂਡੈਂਟਸ ਹਜੇ ਵੀ ਜਾ ਸਕਦਾ, ਮੈਂ ਅੱਗੇ ਵੀ ਬੜੀ ਵਾਰੀ ਕਿਹਾ, ਵਿਦਾਊਟ ਇੰਗਲਿਸ਼ ਜੇ ਜਾਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਜਾਣਾ ਚਾਹੁੰਦੇ ਹੋ, ਹਾਂ ਬਿਲਕੁਲ ਹੋ ਜਾਂਦਾ। ਅੱਜ ਵੀ ਦੀ ਡੇਟ ਦੇ ਵਿੱਚ ਵੀ ਬਹੁਤ ਸਾਰੇ ਸਟੂਡੈਂਟਸ ਨੇ ਜਿਹਨਾਂ ਦਾ ਇੰਗਲਿਸ਼ ਲੈਂਗੁਏਜ ਦਾ ਲੈਵਲ ਇੰਨਾ ਵਧੀਆ ਨਹੀਂ ਹੈਗਾ, ਬਟ ਉਹ UK ਜਾ ਰਹੇ ਨੇ। ਦੇਖੋ ਅਲਟੀਮੇਟਲੀ ਜਾਂ ਤਾਂ ਆਪਾਂ ਇੰਗਲਿਸ਼ ਲੈਂਗੁਏਜ ਸੁਧਾਰ ਲਈਏ, ਨਹੀਂ ਤਾਂ ਇਸ ਗੱਲ ਲਈ ਤਿਆਰ ਹੋ ਜਾਈਏ ਕਿ ਉੱਥੇ ਜਾ ਕੇ ਬਹੁਤ ਖੱਜਲ ਹੋਵਾਂਗੇ, ਉੱਥੇ ਜਾ ਕੇ ਬਹੁਤ ਪਰੇਸ਼ਾਨ ਹੋਵਾਂਗੇ ਕਿ ਯਾਰ ਮੈਂ ਕਿੱਥੇ ਆ ਗਿਆ, ਕੀ ਕਰ ਰਿਹਾ, ਕਿਸ ਤਰੀਕੇ ਦੇ ਨਾਲ ਇਹ ਕੋਰਸ ਪੂਰਾ ਹੋਊਗਾ, ਕਿਸ ਤਰੀਕੇ ਦੇ ਨਾਲ ਕੋਰਸ ਪੂਰਾ ਕਰਨ ਤੋਂ ਬਾਅਦ ਮੈਨੂੰ ਕੀ ਮੈਨੂੰ ਪੋਸਟ ਸਟੱਡੀ ਵਰਕ ਵੀਜ਼ਾ ਮਿਲੂਗਾ, ਕੀ ਮੈਂ ਕਿਤੇ ਕੰਮ ਕਰ ਸਕਦਾ ਵਾ ਉੱਥੇ ਜੇ ਇੰਗਲਿਸ਼ ਦਾ ਲੈਵਲ ਨਹੀਂ ਹੈਗਾ। ਹੁਣ ਸਾਰਾ ਹਰ ਬੱਚੇ ਨੂੰ ਤਾਂ ਸਾਊਥ ਵਾਲ ਦੇ ਸਟੋਰ ਦੇ ਵਿੱਚ ਤਾਂ ਨੌਕਰੀ ਮਿਲਣੋ ਰਹੀ ਕਿ ਭਾਈ ਇੱਥੇ ਪੰਜਾਬੀ ਬੰਦੇ ਨੇ ਆਉਣਾ, ਜਿੰਨੀ ਆਏ ਹੈਲੋ ਥੈਂਕ ਯੂ ਕਰਨ ਜੋ ਕਿ ਇੰਗਲਿਸ਼ ਚਾਹੀਦੀ ਹੈ, ਤੁਸੀਂ ਸਾਊਥ ਵਾਲ ਦੇ ਸਟੋਰ 'ਤੇ ਕੰਮ ਕਰ ਲਓ। ਸੋ ਉਹ ਚੀਜ਼ਾਂ ਪੋਸੀਬਲ ਨਹੀਂ ਹੋਣੀਆਂ। ਸੋ ਇੰਗਲਿਸ਼ ਦੀ ਤਿਆਰੀ ਤੁਹਾਨੂੰ ਲੱਗਦਾ ਤੁਹਾਡਾ ਲੈਵਲ ਠੀਕ ਨਹੀਂ ਹੈਗਾ, ਇੰਗਲਿਸ਼ ਦੀ ਤਿਆਰੀ ਅੱਜ ਤੋਂ ਸ਼ੁਰੂ ਕਰ ਦਿਓ। ਜਨਵਰੀ ਇਨਟੇਕ ਦੇ ਵਿੱਚ ਵੀ ਇੰਗਲਿਸ਼ ਤੋਂ ਬਿਨਾਂ ਜਾਂ IELTS ਤੋਂ ਬਿਨਾਂ ਬੱਚਾ ਜਿਹੜਾ ਹੈਗਾ ਉਹ ਜ਼ਰੂਰ ਜਾ ਸਕਦਾ, ਬਸ਼ਰਤੇ ਤੁਸੀਂ ਆਪਣਾ ਇੱਕ ਲੈਵਲ, ਇੱਕ ਸਰਟਨ ਲੈਵਲ ਇੰਗਲਿਸ਼ ਦਾ ਜ਼ਰੂਰ ਮੇਨਟੇਨ ਕਰਕੇ ਰੱਖੋ। ਸੋ ਆਹ ਤਾਂ ਸੀਗਾ ਜਿਹੜਾ ਚੇਂਜ UK ਦੇ ਵਿੱਚ ਇੰਪਲੀਮੈਂਟ ਹੋ ਰਿਹਾ। ਇੱਕ ਹੋਰ ਬੜੀ ਵਧੀਆ ਚੀਜ਼ UK ਦੇ ਵਿੱਚ ਦੇਖਣ ਨੂੰ ਆਈ ਹੈ, ਰੈਗੂਲਰ ਤੁਸੀਂ ਦੇਖ ਰਹੇ ਹੋਗੇ ਕਿ ਐਡ ਚੱਲਦੀ ਹੈ ਜੀ 40% ਨੰਬਰ ਇੰਗਲਿਸ਼ ਨਾਲ ਚੱਲ ਜਾਓ, 30% ਨਾਲ ਚੱਲ ਜਾਓ। ਉਹਦੇ ਵਿੱਚ ਵੀ ਤੁਹਾਡੇ ਨਾਲ ਜਿਹੜਾ ਕੰਮ ਹੋ ਰਿਹਾ ਉਹ ਬਹੁਤ ਜ਼ਿਆਦਾ ਖਤਰਨਾਕ ਹੈ। ਖਤਰਨਾਕ ਇਨ ਦੀ ਸੈਂਸ ਕਿ ਕੱਲ੍ਹ ਨੂੰ ਉਹਦਾ ਖਮਿਆਜ਼ਾ ਤੁਹਾਨੂੰ ਭੁਗਤਣਾ ਪਏਗਾ। ਕਿਸ ਤਰੀਕੇ ਨਾਲ ਭੁਗਤਣਾ ਪਏਗਾ? ਅੱਜ ਦੀ ਡੇਟ 'ਚ ਕਿਸੇ ਏਜੰਟ ਨੇ 40% ਦੀ ਐਡ ਦਿੱਤੀ, ਇੱਕ ਪਰਟੀਕੁਲਰ ਯੂਨੀਵਰਸਿਟੀ 60% ਵਾਲੇ ਨੂੰ ਐਡਮਿਸ਼ਨ ਦੇ ਰਹੀ ਹੈ, ਉਹ ਏਜੰਟ ਤੁਹਾਡੇ ਡਾਕੂਮੈਂਟ ਚੇਂਜ ਕਰਦਾ, 60% ਨੰਬਰ ਕਰਕੇ ਯੂਨੀਵਰਸਿਟੀ ਤੋਂ ਦਾਖਲਾ ਲੈ ਲੈਂਦਾ, ਉਹ ਯੂਨੀਵਰਸਿਟੀ ਤੋਂ ਦਾਖਲਾ ਲੈ ਲੈਂਦਾ। ਅੰਬੈਸੀ ਦੇ ਵਿੱਚ ਤੁਹਾਡੇ 40% ਵਾਲੀਆਂ ਮਾਰਕਸ਼ੀਟਸ ਚੱਲ ਜਾਂਦੀਆਂ, ਅੰਬੈਸੀ ਤੁਹਾਨੂੰ ਵੀਜ਼ਾ ਗ੍ਰਾਂਟ ਮੰਨ ਲਓ ਕਰ ਵੀ ਦਿੰਦੀ ਹੈ ਕਿ ਬਿਨਾਂ ਇਹ ਚੀਜ਼ ਵੇਰੀਫਾਈ ਕੀਤੇ ਅੰਬੈਸੀ ਨੇ ਤੁਹਾਨੂੰ ਵੀਜ਼ਾ ਗ੍ਰਾਂਟ ਕਰਤਾ, ਕੱਲ੍ਹ ਨੂੰ UK ਦੇ ਬਾਰਡਰ ਦੇ ਉੱਤੇ ਜਦੋਂ ਤੁਸੀਂ ਪਹੁੰਚਣਾ ਉਦੋਂ ਪ੍ਰੋਬਲਮ ਆ ਸਕਦੀ ਹੈ। ਕੱਲ੍ਹ ਨੂੰ ਜਦੋਂ ਪੜ੍ਹਾਈ ਕਰਨ ਤੋਂ ਬਾਅਦ ਤੁਸੀਂ ਅੱਗੋਂ ਐਕਸਟੈਂਸ਼ਨ ਅਪਲਾਈ ਕਰਨੀ ਹੈ, ਪੋਸਟ ਸਟੱਡੀ ਵਰਕ ਵੀਜ਼ਾ ਅਪਲਾਈ ਕਰਨਾ, ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਚੀਜ਼ ਅਪਲਾਈ ਕਰਨੀ ਹੈ, ਜਿਸ ਦਿਨ ਇਹ ਫੜੀ ਗਈ ਉਸੇ ਦਿਨ ਨਾਲੋਂ ਨਾਲ ਤੁਹਾਡਾ ਡੈਪੋਟੇਸ਼ਨ ਦਾ ਉੱਥੋਂ ਪ੍ਰੋਸੈਸ ਸ਼ੁਰੂ ਹੋ ਜਾਣਾ, ਇੰਡੀਆ ਦੀ ਵਾਪਸੀ 100% ਤੈਅ ਹੈਗੀ। ਸੋ ਕੋਈ ਵੀ ਯੂਨੀਵਰਸਿਟੀ, ਕੋਈ ਵੀ ਕਾਲਜ ਜੇ ਤੁਹਾਨੂੰ ਇਹ ਕਹਿੰਦਾ ਕਿ ਮੈਂ 40% 'ਤੇ ਅਸੈਪਟ ਕਰ ਲਵਾਂਗਾ, ਮੈਂ ਇਹ ਨਹੀਂ ਕਹਿੰਦਾ ਕਿ ਯੂਨੀਵਰਸਿਟੀਆਂ ਨਹੀਂ ਕਰਦੀਆਂ, ਬਿਲਕੁਲ ਕਰਦੀਆਂ ਨੇ, ਬਟ ਉਸੇ ਯੂਨੀਵਰਸਿਟੀ ਅਪਲਾਈ ਕਰਿਓ ਜਿਹੜੀ ਕਹਿੰਦੀ ਹੈ ਕਿ 40% ਲਵਾਂਗੀ। ਜਿਹੜੀ ਯੂਨੀਵਰਸਿਟੀ 60% ਮੰਗਦੀ ਹੈ, 70 ਮੰਗਦੀ ਹੈ, ਔਰ ਤੁਹਾਡੇ ਨੰਬਰ ਵਧਾ ਕੇ 60% 70% ਹੋ ਗਏ, ਉਹ ਜਿਸ ਦਿਨ ਤੁਸੀਂ ਆਪਣੇ ਇੱਥੋਂ ਜਾਣ ਦੀ ਫਲਾਈਟ ਕਰਾਉਂਦੇ ਹੋ ਉਸੇ ਦਿਨ ਸਮਝ ਲਈਓ ਕਿ ਵਾਪਸੀ ਦੀ ਫਲਾਈਟ ਵੀ ਰੱਬ ਨੇ ਤੈਅ ਕਰਤੀ ਕਿ ਇੱਕ ਦਿਨ ਮੁੜਨਾ ਪਊਗਾ। ਸੋ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ ਕਿ ਤੁਹਾਡੇ ਜਿਹੜੇ ਡਾਕੂਮੈਂਟਸ ਨੇ ਯੂਨੀਵਰਸਿਟੀਜ਼ ਨੂੰ ਵੀ ਔਰ ਅੰਬੈਸੀ ਨੂੰ ਵੀ ਬਿਲਕੁਲ ਜੈਨੂਅਨ ਓਰਿਜਨਲ ਔਥੈਂਟਿਕ ਡਾਕੂਮੈਂਟਸ ਗਏ ਹੋਣ। ਔਰ ਇਸ ਤੋਂ ਵੀ ਵੱਡੀ ਚੀਜ਼, ਜੇ ਕੋਈ ਵੀਜ਼ਾ ਇਹਨਾਂ ਡਾਕੂਮੈਂਟਸ ਕਰਕੇ ਰਿਫਿਊਜ਼ ਹੁੰਦਾ, ਬਹੁਤ ਸਾਰੀਆਂ ਯੂਨੀਵਰਸਿਟੀਜ਼ ਦੇ ਰੀਫੰਡ ਪੋਲਿਸੀ 'ਚ ਲਿਖਿਆ ਕਿ ਪੈਸੇ ਵਾਪਸ ਨਹੀਂ ਮੁੜਨੇ। ਇੱਦਾਂ ਦੇ ਕੇਸਾਂ ਦੇ ਵਿੱਚ ਪੈਸੇ ਵੀ ਤੁਸੀਂ ਆਪ ਲਾਏ ਹੁੰਦੇ ਆ, ਪੈਸੇ ਫੀਸ ਦੇ ਭੇਜੇ ਹੁੰਦੇ ਆ, ਅੰਬੈਸੀ ਫੀਸ ਦੇ ਪੈਸੇ ਵੱਖਰੇ ਖਰਚੇ ਹੁੰਦੇ ਆ। ਸੋ ਕੁੱਲ ਮਿਲਾ ਕੇ 10 ਸਾਲ ਦਾ ਜਿਹੜਾ ਬੈਨ ਲੱਗਣਾ ਉਹ ਤਾਂ ਲੱਗਣਾ ਹੀ ਲੱਗਣਾ, ਨਾਲ ਤੁਹਾਡੀ ਫੀਸ ਜਿਹੜੀ ਹੈਗੀ ਆ 10-12 ਹਜ਼ਾਰ ਪਾਊਂਡ ਭੇਜੀ ਹੋਈ, ਉਹ ਵੀ ਫੋਰਫੀਟ ਕਰ ਲੈਣੀ ਯੂਨੀਵਰਸਿਟੀ ਨੇ, ਉਹ ਵੀ ਵਾਪਸ ਭੇਜੋ। ਸੋ ਵੀਜ਼ਾ ਅਪਲਾਈ ਕਰੋ, UK ਅੱਜ ਵੀ ਓਪਨ ਹੈ IELTS ਵਾਲਿਆਂ ਲਈ, ਬਿਨਾਂ IELTS ਵਾਲਿਆਂ ਲਈ, ਸਾਰਿਆਂ ਲਈ ਆਪਸ਼ਨ ਅਵੇਲੇਬਲ ਹੈਗੀ ਹੈ, ਬਟ ਸੋਚ ਸਮਝ ਕੇ ਤਰੀਕੇ ਨਾਲ ਅਪਲਾਈ ਕਰੋ। ਫੰਡ ਕਰਾਓ ਆਪਣੇ ਅਕਾਊਂਟਾਂ 'ਚ, ਫੰਡ ਜਮ੍ਹਾਂ ਕਰਾਓ, 28 ਦਿਨ ਪੁਰਾਣੇ ਫੰਡ ਅੰਬੈਸੀ ਨੂੰ ਦਿਖਾ ਕੇ ਚੰਗੀ ਤਰੀਕੇ ਦੇ ਨਾਲ, ਚੰਗੀ ਯੂਨੀਵਰਸਿਟੀ ਤੋਂ ਆਪਣੀ ਕੈਸ਼ ਲੈਟਰ ਲੈ ਕੇ ਅੰਬੈਸੀ ਦੇ ਵਿੱਚ ਪਾਓ। ਬਹੁਤ ਹੀ ਵਧੀਆ 100% ਸਕਸੈਸ ਰੇਟ ਦੇ ਉੱਤੇ ਅੱਜ ਦੀ ਡੇਟ 'ਚ UK ਖੜ੍ਹਾ, ਜੇ ਸਹੀ ਕੈਟਾਗਰੀ ਔਰ ਸਹੀ ਤਰੀਕੇ ਦੇ ਨਾਲ ਤੁਹਾਡੀ ਫਾਈਲ ਅੰਬੈਸੀ 'ਚ ਪ੍ਰਜੈਂਟ ਹੋ ਜਾਏ। ਸੋ
ਇੱਕ ਸੀਗਾ ਜੀ ਯੂਕੇ ਕਮਿੰਗ ਟੂ ਕੈਨੇਡਾ ਜੋ ਕਿ ਹਮੇਸ਼ਾ ਤੋਂ ਇੱਕ ਡ੍ਰੀਮ ਡੈਸਟੀਨੇਸ਼ਨ। ਬਹੁਤ ਸਾਰੇ ਕੁਐਸਚਨਸ ਕੈਨੇਡਾ ਦੀ AIP ਨੂੰ ਲੈ ਕੇ ਜਾਂ ਕੈਨੇਡਾ ਦੀ ਵੀਜ਼ਾ ਸਟਰਕਚਰ ਨੂੰ ਲੈ ਕੇ ਕਿ ਕਿਸ ਤਰੀਕੇ ਦੇ ਨਾਲ ਉਹਨੇ ਵੀਜ਼ਾ ਅਪਲਾਈ ਹੋ ਰਿਹਾ ਹੈ, AIP ਤੋਂ ਬਾਅਦ ਕੀ ਹੋਣਾ ਕੀ ਨਹੀਂ ਹੋਣਾ। ਬਹੁਤ ਸਾਰੇ ਏਜੰਟਸ, ਬਹੁਤ ਸਾਰੇ ਕੰਸਲਟੈਂਟਸ ਅੱਜ ਵੀ ਕਹਿ ਰਹੇ ਕਿ AIP ਤੋਂ ਬਾਅਦ ਕੁਛ ਨਹੀਂ ਹੋਣਾ। ਮੈਨੂੰ ਰੀਸੈਂਟਲੀ ਮੇਰੇ ਕਿਸੇ ਜਾਣਕਾਰ ਨੇ ਇੱਕ AIP ਭੇਜੀ ਔਰ ਉਸੇ AIP ਦੇ ਨਾਲ ਉਹਨਾਂ ਨੇ ਭੇਜਿਆ ਕਿ ਰਿਫਿਊਜ਼ ਕਰ ਦਿੱਤਾ ਉਸ ਤੋਂ ਬਾਅਦ ਅੰਬੈਸੀ ਨੇ। ਸੋ AIP ਜਦੋਂ ਗ੍ਰਾਂਟ ਹੋ ਗਈ, ਨੋਰਮਲ AIP ਜਿਸ ਤਰੀਕੇ ਨਾਲ ਆਉਂਦੀ ਆ ਉਹ AIP ਆਈ, ਉਸ ਤੋਂ ਉਸ AIP ਆਉਣ ਤੋਂ ਬਾਅਦ ਜਿਹੜੀ ਡੇਟ ਹੈਗੀ ਹੈ ਉਸ AIP ਆਉਣ ਤੋਂ ਬਾਅਦ ਹਫ਼ਤੇ ਬਾਅਦ ਹੀ ਸਟੂਡੈਂਟ ਨੂੰ ਇੱਕ ਈਮੇਲ ਆ ਜਾਂਦੀ ਹੈ ਕਿ ਉਹਦਾ ਵੀਜ਼ਾ ਰਿਫਿਊਜ਼ ਕਰ ਦਿੱਤਾ। ਔਰ ਬਹੁਤ ਜੈਨੂਅਨ ਔਰ ਔਥੈਂਟਿਕ ਇਹ ਲੈਟਰ ਹੈ, ਮੈਨੂੰ ਕਿਸੇ ਬਹੁਤ ਖਾਸ ਬੰਦੇ ਨੇ ਭੇਜੀ। ਉਹਨਾਂ ਦੇ ਜਾਣਕਾਰ ਦਾ ਕੇਸ ਸੀਗਾ ਕਿ AIP ਆਉਣ ਤੋਂ ਬਾਅਦ ਵੀ ਰਿਫਿਊਜ਼ਲ ਆਈ ਹੈ। ਸੋ ਮੈਂ ਬਾਰ ਬਾਰ ਪਹਿਲਾਂ ਵੀ ਜਿਹੜੀ ਚੀਜ਼ ਕਹਿੰਦਾ ਸੀਗਾ ਕਿ ਚਾਂਸਿਸ ਬਹੁਤ ਘੱਟ ਨੇ, ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਘੱਟ ਹੈ ਕਿ AIP ਤੋਂ ਬਾਅਦ ਰਿਫਿਊਜ਼ਲ ਹੋਏ, ਬਟ ਹੈਗੀ ਹੈ। 1% ਲਾ ਲਓ, 10% ਲਾ ਲਓ ਕਿ 100 ਚੋਂ 2-4-5 ਬੰਦਿਆਂ ਦੀ ਰਿਫਿਊਜ਼ਲ ਹੋ ਸਕਦੀ ਹੈ। ਉਹਦੇ ਕਈ ਰੀਜ਼ਨਸ ਨੇ, ਆਈ ਡੋਂਟ ਨੋ ਇਹ ਕੀ ਰੀਜ਼ਨ ਸੀਗਾ ਜਿਹੜਾ ਇਹਦੇ ਵਿੱਚ ਅੰਬੈਸੀ ਨੇ ਸਿਚੁਏਸ਼ਨ ਦੇ ਵਿੱਚ ਇਹ ਕੰਮ ਕੀਤਾ। ਬਟ ਜੇ ਇਨ ਕੇਸ ਤੁਹਾਡੀ ਇੱਦਾਂ ਦੀ ਕੋਈ ਰਿਫਿਊਜ਼ਲ ਆਉਂਦੀ ਹੈ ਕਿ AIP ਤੋਂ ਬਾਅਦ ਰਿਫਿਊਜ਼ਲ ਹੁੰਦਾ, ਮੈਂ ਮੇਨ ਚੀਜ਼ ਜਿਹੜੀ ਅੱਗੇ ਵੀ ਦੱਸੀ ਸੀ ਦੁਬਾਰਾ ਫੇਰ ਕਹਿੰਦਾ, ਆਪਣੇ ਪੈਸਿਆਂ ਦਾ ਨੁਕਸਾਨ ਨਾ ਹੁੰਦੇ। ਬਹੁਤ ਸਾਰੇ ਕਾਲਜਸ, ਬਹੁਤ ਸਾਰੀਆਂ ਯੂਨੀਵਰਸਿਟੀਜ਼ ਕੈਨੇਡਾ 'ਚ ਇੱਦਾਂ ਦੇ ਨੇ ਜਿਹੜੇ ਕਹਿੰਦੇ ਕਿ ਜੇ ਤੁਸੀਂ ਪੜ੍ਹਨਾ ਸ਼ੁਰੂ ਕਰ ਦਿੱਤਾ ਉਸ ਪੜ੍ਹਾਈ ਤੋਂ ਬਾਅਦ ਤੁਹਾਡੀ ਰਿਫਿਊਜ਼ਲ ਆ ਜਾਂਦੀ AIP ਤੋਂ ਬਾਅਦ, ਤੁਹਾਨੂੰ ਇੰਨੇ ਪੈਸੇ ਕੱਟ ਕੇ ਵਾਪਸ ਹੋਊਗਾ ਰੀਫੰਡ, ਜਾਂ ਤੁਹਾਨੂੰ ਇੰਨੇ ਪੈਸੇ ਕੱਟ ਕੇ ਰੀਫੰਡ ਹੋਊਗਾ। ਅਸੀਂ ਬਾਰ ਬਾਰ ਤੁਹਾਨੂੰ ਇੱਕੋ ਹੀ ਗੱਲ ਕਹਿੰਦੇ ਹਾਂ ਕਿ ਜਦੋਂ ਤੱਕ ਸਟੂਡੈਂਟ ਕੈਨੇਡਾ ਦੀ ਧਰਤੀ 'ਤੇ ਪਹੁੰਚ ਨਹੀਂ ਜਾਂਦਾ ਉਦੋਂ ਤੱਕ ਕਿਸੇ ਤਰੀਕੇ ਦਾ ਕੋਈ ਵੀ ਮੋਨੀਟਰੀ ਲੋਸ ਤੁਹਾਨੂੰ ਨਹੀਂ ਹੋਊਗਾ। ਪਹਿਲੀ ਗੱਲ ਤਾਂ ਤੁਸੀਂ ਪੈਸੇ ਹੀ ਸਾਨੂੰ ਵੀਜ਼ਾ ਲੱਗਣ ਤੋਂ ਬਾਅਦ AIP ਆਉਣ ਤੋਂ ਬਾਅਦ ਪੈਸੇ ਦਿੰਦੇ ਹੋ, ਜਸਟ ਇਨ ਕੇਸ ਕਿਸੇ ਵੀ ਸਟੂਡੈਂਟ ਦਾ ਸੈਕਿੰਡ ਸਟੇਜ ਦੇ ਵਿੱਚ ਜਾ ਕੇ ਵੀਜ਼ਾ ਰਿਫਿਊਜ਼ ਹੋ ਜਾਂਦਾ, AIP ਕੈਂਸਲ ਹੋ ਜਾਂਦੀ ਹੈ, ਆਲ ਯੋਰ ਮਨੀ ਇਜ਼ ਰਿਫੰਡੇਬਲ। ਮੈਂ ਸਿਰਫ ਤੁਹਾਡੀ ਐਡਮਿਸ਼ਨ ਉਹਨਾਂ ਕਾਲਜਸ ਦੇ ਵਿੱਚ ਕਰਾਊਂਗਾ ਜਿੱਥੇ AIP ਦੀ ਰਿਫਿਊਜ਼ਲ 'ਤੇ ਵੀ ਤੁਹਾਡੇ ਪੈਸੇ ਨਾ ਕੱਟੇ ਜਾਣ। ਤੁਸੀਂ ਔਨਲਾਈਨ ਪੜ੍ਹਾਈ ਸ਼ੁਰੂ ਕਰਨਾ ਚਾਹੁੰਦੇ ਹੋ, ਬਹੁਤ ਚੰਗੀ ਗੱਲ ਹੈ। ਬਹੁਤ ਸਾਰੇ ਕਾਲਜਸ ਦੇ ਵਿੱਚ ਅਸੀਂ ਦਾਖਲਾ ਕਰਾਇਆ ਸਟੂਡੈਂਟਸ ਦਾ ਜਿਹੜੇ ਔਨਲਾਈਨ ਪੜ੍ਹਾਈ ਆਲਰੇਡੀ ਸਟਾਰਟ ਕਰ ਚੁੱਕੇ ਆ। ਔਰ ਇਨਫੈਕਟ ਅੱਜ ਮੰਡੇ 21st of September, ਅੱਜ ਬਹੁਤ ਸਾਰੇ ਸਟੂਡੈਂਟਸ ਦਾ ਕਈ ਕਾਲਜਾਂ ਤੋਂ ਕੋਰਸ ਸਟਾਰਟ ਜਿਹੜਾ ਹੈਗਾ ਓਰੀਐਂਟੇਸ਼ਨ, ਅੱਜ ਸ਼ਾਮ ਨੂੰ 7:30 ਵਜੇ 8 ਵਜੇ ਵੱਖਰੇ ਵੱਖਰੇ ਕਾਲਜਸ ਦੇ ਟਾਈਮ ਦੇ ਉੱਤੇ ਸਟਾਰਟ ਹੋ ਗਈ ਹੈ। ਇੱਕ ਸਟੂਡੈਂਟਸ ਨੇ ਪੜ੍ਹਾਈ ਸ਼ੁਰੂ ਕਰ ਦਿੱਤੀ, ਕਈਆਂ ਦੀ AIP ਆਈ ਹੋਈ ਹੈ ਨਾ, ਕਈਆਂ ਦੀ ਫਾਈਲ ਅੰਬੈਸੀ ਦੇ ਵਿੱਚ ਲੋਜਡ ਹੈ। ਉਹ ਕਹਿੰਦਾ ਭਾਅ ਜੀ ਕਿ ਮੈਨੂੰ ਕੱਲ੍ਹ ਨੂੰ ਰਿਫਿਊਜ਼ ਹੋ ਜਾਏ ਤਾਂ ਕਾਲਜ ਨੇ ਕਹਿਣਾ ਕਿ ਮੈਂ ਤੈਨੂੰ ਮਹੀਨਾ ਪੜ੍ਹਾਇਆ, ਮੈਨੂੰ ਪੈਸੇ ਦੇ ਦੇ। ਇਫ਼ ਯੂਅਰ ਵੀਜ਼ਾ ਇਜ਼ ਅਪਲਾਈਡ ਫਰੋਮ ਅਸ, ਜੇ ਉਹ ਰਿਫਿਊਜ਼ਲ ਵੀ ਆ ਜਾਂਦੀ ਹੈ, ਜੋ AIP ਵੀ ਰਿਫਿਊਜ਼ ਆ ਜਾਂਦੀ, ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਪੈਸੇ ਦਾ ਨੁਕਸਾਨ ਨਹੀਂ ਹੋਊਗਾ। ਕੋਈ ਕਾਲਜ ਹੋਏ, ਕੋਈ ਯੂਨੀਵਰਸਿਟੀ ਹੋਏ, ਜੇ ਉਹ ਪੈਸੇ ਕੱਟੇਗੀ ਉਹ ਪੈਸੇ ਤੁਹਾਨੂੰ ਅਸੀਂ ਰਿਫੰਡ ਕਰਾਂਗੇ। ਸੋ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕੈਨੇਡਾ ਦਾ ਜਿੱਥੋਂ ਵੀ ਜਦੋਂ ਵੀ ਤੁਸੀਂ ਵੀਜ਼ਾ ਅਪਲਾਈ ਕਰੋ, ਇਹ ਕਨਫਰਮੇਸ਼ਨ ਜ਼ਰੂਰ ਲੈ ਲਓ ਕਿ ਜਦੋਂ ਤੱਕ ਵੀਜ਼ਾ ਨਹੀਂ ਲੱਗ ਜਾਂਦਾ, ਜਦੋਂ ਤੱਕ ਤੁਸੀਂ ਕੈਨੇਡਾ ਨਹੀਂ ਪਹੁੰਚ ਜਾਂਦੇ, ਤੁਹਾਡੇ ਪੈਸੇ ਸਾਰੇ ਰਿਫੰਡੇਬਲ ਹੋਣ, ਤੁਹਾਨੂੰ ਮੋਨੀਟਰੀ ਲੋਸ ਨਾ ਹੋਏ। ਕਿਉਂਕਿ ਜਦੋਂ ਤੁਸੀਂ ਦੇਖੋ ਵੀਜ਼ਾ ਰਿਫਿਊਜ਼ਲ ਇਟਸੈਲਫ, ਉਹਦੇ ਵਿੱਚ ਨਾ ਬੰਦੇ ਦਾ ਦਿਲ ਦੁਖਦਾ, ਤਕਲੀਫ ਹੁੰਦੀ ਹੈ। ਹਾਲਾਂਕਿ ਕਿਸੇ ਵੀ ਕੰਸਲਟੈਂਟ ਦੇ ਕੰਟਰੋਲ 'ਚ ਨਹੀਂ ਹੈਗਾ ਕਿ ਉਹ ਵੀਜ਼ਾ ਲੱਗੇ, 100% ਬੰਦਿਆਂ ਦਾ ਵੀਜ਼ਾ ਲੱਗੇ, ਹੈ ਨਾ, ਅੰਬੈਸੀ ਨੇ ਵੀਜ਼ਾ ਦੇਣਾ। ਬਟ ਫੇਅਰ ਵੀ ਜੇ ਉਹ ਵੀਜ਼ਾ ਰਿਫਿਊਜ਼ ਹੋ ਜਾਂਦਾ, ਘੱਟੋ ਘੱਟ ਪੈਸੇ ਦਾ ਨੁਕਸਾਨ ਨਾ ਹੋਇਆ। ਜੇ ਇੰਡੀਆ 'ਚ ਰਹਿਣਾ ਵੀ ਹੈ, ਕੋਈ 1-2 ਲੱਖ ਰੁਪਏ ਵੀਜ਼ਾ ਰਿਫਿਊਜ਼ ਕਰਾਉਣ ਦਾ ਹੀ ਲੱਗ ਗਿਆ, ਉਹ ਬਹੁਤ ਮਾੜੀ ਚੀਜ਼ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਦੁੱਖ ਹੁੰਦਾ। ਔਰ ਫਿਰ ਘਰੋਂ ਵੱਖਰੀਆਂ ਗਾਲਾਂ ਖਾਣੀਆਂ ਪੈਂਦੀਆਂ ਕਿ ਯਾਰ ਮੇਰਾ ਤਾਂ, ਤੂੰ ਤਾਂ ਸਾਡੇ ਪੈਸੇ ਖਰਾਬ ਕਰਦੇ। ਜਿਹੜੀਆਂ ਮਾਂ ਪਿਓ ਦੀਆਂ ਗਾਲਾਂ ਉਹ ਵੱਖਰੀਆਂ ਪੈਂਦੀਆਂ। ਕਈ ਤਾਂ ਤੈਨੂੰ ਕਹਿੰਦੇ ਜੀ ਫਲਾਣੀ ਜਗ੍ਹਾ ਤੋਂ ਐਡ ਅਪਲਾਈ ਕਰ ਲਾ, ਤੂੰ ਹੀ ਦੇਖਿਆ ਕਿ ਨਹੀਂ ਜੀ ਮੈਂ ਤਾਂ ਇੱਥੇ ਜਾਣਾ, ਮੈਂ ਤਾਂ ਉੱਥੇ ਜਾਣਾ। ਦੇਖੋ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ, ਹਰ ਬੰਦਾ ਆਪਣਾ ਹੀ ਆਪਣੇ ਢੋਲ ਵਜਾ ਰਿਹਾ। ਤੁਸੀਂ ਸੋਚੋਗੇ ਕਿ ਯਾਰ ਤੂੰ ਵੀ ਤਾਂ ਵਜਾ ਰਿਹਾ। ਹਾਂਜੀ ਮੈਂ ਵੀ ਵਜਾ ਰਿਹਾ, ਪਰ ਮੈਂ ਤੁਹਾਡੇ ਤੋਂ ਪੈਸਾ ਕੋਈ ਨਹੀਂ ਜੇ ਪਹਿਲਾਂ ਲੈ ਗਿਆ। ਜੇ ਮੈਂ ਢੋਲ ਵਜਾ ਰਿਹਾ, ਤੁਹਾਨੂੰ ਢੋਲ ਫ੍ਰੀ 'ਚ ਸੁਣਨ ਨੂੰ ਮਿਲ ਰਿਹਾ, ਹੈ ਨਾ, ਤੁਸੀਂ ਪੈਸੇ ਉਦੋਂ ਦੇਣੇ ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ, ਚਾਹੇ ਆਸਟ੍ਰੇਲੀਆ, ਚਾਹੇ ਕੈਨੇਡਾ, ਚਾਹੇ UK ਹੈ, ਚਾਹੇ ਕਿਸੇ ਵੀ ਹੋਰ ਕੰਟਰੀ, ਤੁਹਾਡਾ ਮੋਨੀਟਰੀ ਲੋਸ ਨਹੀਂ ਹੋਏਗਾ ਜੇ ਤੁਸੀਂ ਸਾਡੇ ਕੋਲੋਂ ਵੀਜ਼ਾ ਅਪਲਾਈ ਕਰੋ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਪਣੇ ਪੈਸੇ ਸੇਫ ਰੱਖੋ। ਸਿਰਫ ਹੋਮ ਗਲੋਬਲ ਹੀ ਨਹੀਂ, ਹੋਰ ਵੀ ਕੰਸਲਟੈਂਟਸ ਨੇ, ਚੰਗੇ ਕੰਸਲਟੈਂਟਸ ਨੇ ਜਿਹੜੇ ਬਾਅਦ ਦੇ ਵਿੱਚ ਪੈਸੇ ਲੈਂਦੇ ਨੇ, ਵੀਜ਼ਾ ਲੱਗਣ 'ਤੇ ਤੁਹਾਡੇ ਤੋਂ ਪੈਸੇ ਲੈਂਦੇ ਆ। ਸੋ ਕੋਸ਼ਿਸ਼ ਕਰੋ ਕਿ ਆਪਣੇ ਪੈਸੇ ਉਹਨਾਂ ਕੰਸਲਟੈਂਟਸ
या अपना फाइल उस पासों लगवाओ जितों तुहानू लगता कि साडे पैसे नहीं खराब हो। कमिंग टू ऑस्ट्रेलिया, बहुत ज़्यादा रौला मार्केट है नहीं ऑस्ट्रेलिया का, बहुत सारे लोग बहुत सारे कंसल्टेंट्स काम करके प्रमोट नहीं कर रहे, वो प्रमोट इस करके नहीं कर रहे लेकिन यार सौखा काम आया हुआ है यूके का वही करी जाओ, सौखा काम है कैनेडा का वही करी जाओ। बट जे कोई बंदा ऑस्ट्रेलिया ही जाना चाहता है, उसकी ड्रीम डेस्टिनेशन है कि मैं उत्थे जावां, कोई मेरा रिश्तेदार रहिंदा, कोई दोस्त मित्र सज्जन उत्थे रहिंदे आ, ऑस्ट्रेलिया के वीज़ा भी अज की रेट 100% सक्सैस रेट के उत्ते खड़े हैं, किसी भी तरीके की कोई भी रिफ्यूजल नहीं हैगी अनलैस चंगे तरीके नाल चंगी यूनिवर्सिटी लैवल वन यूनिवर्सिटीज़ के विच तुहाडी एप्लीकेशन लगी हो, डिप्लोमिया छड़ के वैट प्रोग्राम्स नू छड़ के डिग्री और मास्टर्स या बैचलर्स के विच तुहाडीआं एप्लीकेशन लगी हो, या एटलीस्ट डिप्लोमा लीडिंग टू डिग्री के विच तुहाडी एप्लीकेशन लगी हो तां अपलाई करो, अदरवाइज वैट के विच तां अज इक फोन करे ते उत्थों दी सीओई मिल जांदी, उस सीओई ते तुसीं वीज़ा अपलाई कर दो, हफ्ते च रिजल्ट आ जांदा, रिफ्यूजल भी हाथ दे के कंसल्टेंट फड़ा दिंदा कि लै भाई लख 1.5 लाख रुपए का पीस ऑफ पेपर तो तैनूं फड़ा दिता। सो प्लीज़ इस चीज़ की कोशिश करो कि जिहड़ी भी यूनिवर्सिटी जा रहे ऑस्ट्रेलिया की बहुत सारी एप्लीकेशन तो स्टूडेंट्स नाल स्टूडेंट्स को साडे नाल कंप्लेंट की होंदी है कि भाजी यार महीना हो गया ऑफर लैटर नहीं आई, या जी टी नहीं क्लीयर हुई 15 दिन हो गए मैंने फंड के कागज़ दिते या फलाना ढूंढना सारा कुछ किए हुए इनू भी महीना हो गया। देखो ऑस्ट्रेलिया ना ठंडी करके खाने वाली चीज़ है, तत्ता तत्ता ना बंदे का मूँह सड़ जाता, सो जो किसी भी चंगी यूनिवर्सिटी तुम दाखला लेंगे हो ना एक प्रोसीजर एक स्टैप वाइज उन्होंने सिस्टम जोड़ा हैगा वै स्टैंडर्ड ऑपरेटिंग प्रोसीजरस बने हुए हैं, उस प्रोसीजरस के हिसाब न वो एप्लीकेशन चलती है, फिर ऑफर लैटर आती है, इंटरव्यूज होंगे, जी टी लिए हर तरह का डॉक्यूमेंट उन्होंने को जाता है। कहने का भाव यह है कि जो यूनिवर्सिटी वालों क्लैरिटी हो जाए ना कि हाँ जी इन्हें दाखला देता वधिया यूनिवर्सिटी ने लैवल वन यूनिवर्सिटी ने ऑस्ट्रेलिया की टॉप 10, 20, 30 यूनिवर्सिटीज़ ने तुम्हें दाखला देता, उस तो बाद वीज़ा रिफ्यूजल के चांसिस बहुत ज़्यादा घट जाते हैं, बहुत ज़्यादा डिमिनिश हो जाते। कोशिश करो चंगी यूनिवर्सिटी चंगे कोर्स डिग्री प्रोग्राम के जाओ, वीज़ा रिफ्यूजल नहीं है। थोड़ा जहाँ जाना एलिजिबिलिटी देखिए, जो अज की डेट से ऑस्ट्रेलिया अप्लाई करना चाहते हो दो तीन वक्रिया चीज़ा तुम दस दिना, विदाउट आयल्स बच्चा जो विदाउट आयल्स ऑस्ट्रेलिया अप्लाई करना चाहते हो तुम 2019 या 2020 पास आउट हो, 65% मार्क्स ने चाहे तुम 12वीं की है चाहे ग्रैजुएशन, 65% नंबर 12वीं की है ग्रैजुएशन की है 2019 या 2020 बिना आयल्स के ऑस्ट्रेलिया स्टूडेंट वीज़ा अप्लाई कर, 18, 17, 16 वाले नहीं कर सकते, आयल्स की होनी चाहिए है जो उन्होंने किसी तरीके कंसीडर भी कराना अपने आप में कि ऑस्ट्रेलिया जा सकते। प्लस टू पास बच्चा 6 बैंड ओवरऑल 5.5 ईच के नाल एलीजिबल होंगे मोस्ट ऑफ द यूनिवर्सिटीज़ के, ग्रैजुएट बच्चा 6.5 बैंड ईच 6 ईच के नाल एलीजिबल होंगे, किसी एक मोड्यूल 5.5 रह जाए तो भी ग्रैजुएट बच्चा एलीकोर्स लगवा के इंग्लिश का पहला कोर्स लगवा के अप्लाई कर सकता है, वो सारे स्टूडेंट्स जिन्हें ओवरऑल 5.5 बैंड ने किसी एक मोड्यूल 5 बैंड ने वो भी डिप्लोमा लीडिंग टू डिग्री के लैवल वन कॉलेजेस के जा सकते हैं जिस उन्होंने दाखला मिलता है। सो इन चीज़ों का ख्याल रख के जो तुम अप्लाई कर दो तो वीज़ा सक्सैस रेट अज की डेट से ऑस्ट्रेलिया बहुत ही वधिया। सो ये कुछ जनरल व्यूज से या जनरल रूल्स रेगुलेशन या एलिजिबिलिटी क्राइटेरिया से जो मैं चाहता सी तुहाडे तक पहुँचन, रेगूलर बेसिस से अपडेट्स तुहानू मिलती रहन तां जो जिन्ना लोगों तक ये चीज़ पहुँचूगी उन्नी चांसिस घटोगे कि किसी बच्चे का वीज़ा अनगैली दे नाल या ठगी दे नाल पैसों का खराब होना ये सारिया चीज़ा डिमिनिश हो। सो ये जी बेसिक चीज़ा, एक लास्ट लास्ट चीज़ बहुत सारे स्टूडेंट्स विदाउट आयल्स अप्लाई करना चाहते हैं कि भाजी मैं यूरोप जाना, सो यूरोप स्टूडेंट वीज़ा इटली स्टूडेंट वीज़ा जो तुम अप्लाई करना चाहते हो किसी तरह की आयल्स की लोड़ नहीं, गैप एक्सैप्टेबल होता जो थोड़ी उम्र 20 साल तो 27 साल के हैगी है, किसी भी टाइम तुम अपनी 12वीं या ग्रैजुएशन की है यू आर एलीजिबल, कोई आयल्स की लड़ नहीं, कोई पुराने फंडा की लड़ नहीं, 5-6 लाख रुपया नवे फंड अपने अकाउंट दिखा के बाकी सारे प्रोसैस में करके अप्लाई कर सकते हो, बहुत लंबा चौड़ा प्रोसैस नहीं है, विद इन अ मंथ सारी जी प्रोसैसिंग हैगी है फ्रॉम ऑफर लैटर टू वीज़ा ये सारी खत्म हो गई। सो ये सी कुछ अपडेट्स कैनेडा ऑस्ट्रेलिया यूके ते यूरोप में लैके,
ਕਿਸੇ ਵੀ ਹੋਰ ਤਰ੍ਹਾਂ ਦੀ ਜਾਣਕਾਰੀ ਜਾਂ ਕੋਈ ਵੀ ਹੋਰ ਨਵੇਂ ਰੂਲਸ ਜਾਂ ਰੈਗੂਲੇਸ਼ਨ ਜਾਂ ਰੂਲਸ ਚੇਂਜ ਦੇ ਵਿੱਚ ਤੁਹਾਨੂੰ ਫਿਰ ਅਪਡੇਟਡ ਰੱਖਾਂਗੇ।